हेलो गाइस, वेलकम टू माय चैनल। होर की हाल चाल ने सारे दे। सो उम्मीद सारे वधिया होंगे। तो अज की आप इस वीडियो गल करांगे तुसीं अपना कास्ट सर्टिफिकेट जिवें कि एससी बीसी जनरल कैटेगरी सर्टिफिकेट किवें अपने मोबाइल तो अप्लाई कर सकते हो। सो तुहानू सेवा केंद्र जाने की कोई भी लोड़ नहीं हैगी, अपने मोबाइल तो अप्लाई कर सकते हो। सो सारा प्रोसैस तुहानू मैं स्टैप बाय स्टैप दसांगा किदां तुसीं अप्लाई करना वा। सो अप्लाई करन तों बाद किवें उहनू डाउनलोड कर सकते हो, किन्ने टाइम से यह बन के आता, किन्नी फीस लगती है, सारा कुछ तुहानू आपां इस वीडियो दसांगे। सो वीडियो शुरू करन तों पहलां जिहड़ा इहदा एक ना ऑफलाइन फॉर्म हुंदा, तुसीं उहनू एक तां अपने हैंड दे नाल उहनू लिखणा, मतलब कि सारे उहनू फिल कर लेना वा। सो जिहड़ा फॉर्म दा लिंक आ तुहानू डिस्क्रिप्शन 'च मिल जूगा, उत्थों PDF डाउनलोड कर लिओ ते किती वी कैफे ते जाके उहदा प्रिंट आउट कढ़वा लिओ। ते सारे नालों पहलां उहनू आपां ऑफलाइन फिल करना वा। सो फिल किवें करना उह तुहानू मैं पहलां दस्सांगा, उस तों बाद जिहड़ा कि इह ऑनलाइन एंट्री करांगे, ऑनलाइन एंट्री दे विचों जिहड़ा फॉर्म आपां अपलोड भी करना वा। बाकी ना इस तरह दी काफ़ी सारिया सर्विस हैगी जिदा कि अपने मोबाइल तो आप अप्लाई कर सकते हैं, तुहानू सेवा केंद्र जाने की कोई भी लोड़ नहीं हैगी, काफ़ी सारिया जिहड़ी सर्विसां आ जांदियां वा। सो आप हौली हौली करके सारिया सर्विसां इहदे च कवर कर लेनी अपने चैनल ते, ठीक है। इस करके चैनल नूं सबसक्राइब जरूर कर लिओ तां कि अगे जिहड़ी आपां अगे भी सर्विसां दीआं वीडियो लैके आवांगे ते उहनां दे जिहड़ा नोटिफिकेशन आ सानूं पहलां तुहाडे कोल आ सके। सो गाइस वीडियो शुरू करदे आं। सो इहदे लई तुसीं इहदा की करना वा, जिहड़ा कि फॉर्म हैगा वा, इक तां तुहानू डिस्क्रिप्शन 'च लिंक मिल जूगा, उत्थों जाके डाउन कर सकते हो, ते नहीं फिर तुसीं की करना इत्थे लिख सकते हो फॉर्म्स ऑफ पंजाब, इत्थे लिख के ना ये सर्च कर दिओ। सो सर्च करन तों बाद अपने कोल जिहड़ा पहली साइट आ रही है इत्थे तुसीं क्लिक कर लिओ। सो इत्थे तुसीं देख सकते हो अपने कोल ना सारे फॉर्म आ जांदे, जिहड़ा तुसीं फॉर्म डाउनलोड करना वा। ओल्ड एज पेंशन तुसीं आप अप्लाई कर सकते हो, उस तो बाद जिहड़ा कि सीनियर सिटीजन आइडेंटिटी कार्ड, मतलब कि इत्थे सारी ऑप्शन अपने कोल हैगी है, जिहड़ा भी तुसीं अपनी फॉर्म अप्लाई करना इत्थों तुसीं कर सकते हो, सारे तुहानू इत्थे फॉर्म मिल जांदे आ। जिदा कि तुसीं इत्थे देख सकते हो रेजिडेंस सर्टिफिकेट हो गया इत्थों डाउनलोड कर सकते हो, कास्ट सर्टिफिकेट BC OBC SC कैटेगरी हो गया वा, आशीर्वाद स्कीम हो गई। सो सारे जिहड़े कि इत्थे जिहड़ियां स्कीमां हैगियां तुसीं आप इह अपने मोबाइल तों अप्लाई कर सकते हो। सो अज दी आपां इस वीडियो 'च गल करनी तुसीं जिहड़ा कि SC कैटेगरी सर्टिफिकेट आ इह तुसीं किवें डाउनलोड करना, इत्थों क्लिक करोगे डाउनलोड ते इत्थों तुसीं इह डाउनलोड कर लेना, ठीक है। मेरा पहला डाउनलोड किया होया, मैं तुहानूं दस दिंदा वा। सो डाउनलोड करन तों बाद उहनूं किवें फिल करना वा मैं दसदा तुहानूं इह। सो गाइस वीडियो शुरू करन तों पहलां जे तुसीं अपने इस चैनल ते पहली बारी विजिट कीता वा, चैनल नूं सबसक्राइब जरूर कर लियो एंड जिहड़ा नाल बैल आइकन आ रहा वा उहनूं जरूर प्रेस कर दिया करो, तां कि अगे आपां जिहड़ी वी नवीं अपडेट लैके आईए उहदा जिहड़ा नोटिफिकेशन आ सानूं पहलां तुहाडे कोल आ सके। सो गाइस जे तुहानूं इह इनफॉर्मेशन वधिया लगदी आ ते लाइक जरूर कर दिओ वीडियो नूं, तां कि अगे आपां इस तरह दी वीडियो होर भी बना सकीए। सो इहदे नाल तुहानूं पता वी मोटीवेशन वधदा रहिंदा वा जी, मोटीवेशन वधूगा ता ही आप इस तरह की वीडियो अगे बनावे, ठीक है, फिर ही बन सकते हैं, तो नहीं भी पता वा, इस करके वीडियो में लाइक जरूर कर दियो। सो गाइस वीडियो शुरू करते हैं, सब पहले जो सर्टिफिकेट हैगा वा ऑफलाइन जो फॉर्म फिल करना वा। सो इतने अपने को ऑप्शन आ रही है नेम की, सब पहले अपना इतने नेम मैनशन कर लेना वा, सो जिन्हें कि सर्टिफिकेट यह बनाना वा इतने नाम मैनशन करा, उस तो बाद इतने फादर नेम मैनशन करना वा, उस तो बाद अपना इतने मदर नेम होगा, ठीक है, मदर नेम मैनशन कर दियो, तो डेट ऑफ बर्थ हो गई है, तो अगे अपना जिहड़ा कि जेंडर सिलेक्ट कर लेना, उस तो बाद अपना मैरिटल स्टेटस हो गया तुहाडा, जे तुसीं अनमैरिड हो तो अनमैरिड सिलेक्ट कर सकते हो, नहीं तुसीं इत्थे मैरिड ते टिक कर दिओ, सारा इह तुसीं पेन नाल दे भरना वा। उस तो बाद जे तुसीं मैरिड हो तो तुसीं फिर इत्थे अपना स्पाउस नहीं मैनशन करना वा, वाइफ का नहीं मैनशन करना वा, तो उस तो बाद अगे अपना कॉन्टैक्ट नंबर मैनशन करोगे इत्थे तुसीं, आफ्टर दैट अपने कोल जे तुहाडे कोल इत्थे मेल आई डी हैगी मैनशन कर सकते हो, वैसे कंपलसरी नहीं हैगी इह। उस तो बाद अपना इत्थे रीजन सिलेक्ट कर लेना वा, तो उस तो बाद अपना परमानेंट एड्रैस, जिहड़ा एड्रैस तुहाडे आधार कार्ड ते मैनशन किया होया वा सेम एड्रैस तुसीं इहदे च फिल करना वा, तो उस तो बाद इत्थे तुसीं अपना पिन कोड फिल करोगे, डिस्ट्रिक्ट हो गया तुहाडा, सब डिस्ट्रिक्ट तहसील फिल कर लेनी आ, स्टेट हो गया वा, तो तुहाडी टाउन जां सिटी तुसीं इहदे च फिल कर लोगे, उस तो बाद अपना कि पिंड हैगा जिहड़ा, जे तुसीं पिंड तों बिलोंग करदे हो तुसीं इत्थे अपना पिंड मैनशन कर देना वा, जे तुहाडा प्रेजेंट एड्रैस एंड जिहड़ा कि तुहाडा परमानेंट एड्रैस सेम आ फिर तुसीं इत्थे टिक कर देना वा, ठीक, टिक करके नीचे वाला फिल करन दी लोड़ नहीं हैगी, इहनूं इहदी ब्लैंक छड्ड दिओ, तो नीचे आवांगे इत्थे अपना रिलेशन विद बेनीफिशरी इहदे तुसीं सैल्फ कर दोगे जे तुसीं अपना अप्लाई कर रहे हो, तो तुसीं इत्थे सैल्फ ते क्लिक कर लेना, उस तो बाद तुसीं इत्थे अपना नेम मैनशन कर देना वा, नेम ऑफ एप्लीकेंट दे विच, उस तो बाद अपना एड्रैस हो गया वा, एड्रैस मैनशन करोगे,
ਅਤੇ ਸਟੇਟ ਆਫ ਓਰੀਜਨ ਦੇ ਵਿੱਚ ਆਪਣਾ ਪੰਜਾਬ ਇੱਥੇ ਫਿਲ ਕਰੋਗੇ। ਵੈਦਰ ਸਰਟੀਫਿਕੇਟ ਇਸ਼ੂਡ ਫਰੋਮ ਅਦਰ ਸਟੇਟ ਇਹ ਤੁਸੀਂ ਨੋ ਕਰ ਦੇਣਾ ਵਾ। ਜੇ ਤੁਹਾਡੇ ਕੋਲ ਕੋਈ ਅਨਦਰ ਸਟੇਟ ਦਾ ਜੇ ਤੁਹਾਡੇ ਕੋਲ ਪਹਿਲਾਂ ਕੋਈ ਸਰਟੀਫਿਕੇਟ ਹੈਗਾ ਵਾ ਕੈਟਾਗਰੀ ਸਰਟੀਫਿਕੇਟ, ਫਿਰ ਤੁਸੀਂ ਉੱਥੇ ਅਜੈਸਟ ਕਰ ਸਕਦੇ ਹੋ, ਨਹੀਂ ਤੁਸੀਂ ਇਹਨੂੰ ਡਾਇਰੈਕਟ ਨੋ ਕਰ ਦੇਣਾ। ਜੇ ਤੁਹਾਡੇ ਕੋਲ ਪਹਿਲਾਂ ਕੋਈ ਸਰਟੀਫਿਕੇਟ ਨਹੀਂ ਇਸ਼ੂ ਹੋਇਆ ਹੈਗਾ ਨੋ ਕਰੋਗੇ। ਅਤੇ ਜੇ ਤੁਸੀਂ ਵੈਦਰ ਦੀ ਐਪਲੀਕੇਟ ਔਰ ਹਿਜ ਹਰ ਫੈਮਲੀ ਇਜ਼ ਮਾਈਗ੍ਰੇਟਡ ਫਰੋਮ ਅਦਰ ਸਟੇਟ, ਜੇ ਤੁਹਾਡੀ ਫੈਮਲੀ ਅਨਦਰ ਸਟੇਟ ਤੋਂ ਮਾਈਗ੍ਰੇਟ ਹੋ ਕੇ ਇੱਥੇ ਪੰਜਾਬ ਦੇ ਵਿੱਚ ਆਈ, ਤੁਸੀਂ ਇੱਥੇ ਯੈਸ ਕਰ ਸਕਦੇ ਹੋ, ਨਹੀਂ ਇਹਨੂੰ ਨੋ ਕਰ ਦੋਗੇ। ਅਤੇ ਅੱਗੇ ਆਪਣੇ ਕੋਲ ਆਪਸ਼ਨ ਆ ਰਹੀ ਹੈ, ਜੇ ਤੁਹਾਡੇ ਫਾਦਰ ਮਦਰ ਦਾ ਜਾਂ ਬ੍ਰਦਰ ਜਾਂ ਸਿਸਟਰ ਦਾ ਪਹਿਲਾਂ ਬਣਿਆ ਹੋਇਆ ਵਾ ਸਰਟੀਫਿਕੇਟ, ਫਿਰ ਤੁਸੀਂ ਇੱਥੇ ਯੈਸ ਕਰ ਦੇਣਾ ਵਾ। ਸੋ ਯੈਸ ਕਰਕੇ ਜਿਨ੍ਹਾਂ ਦਾ ਵੀ ਬਣਿਆ ਹੋਇਆ ਵਾ ਇੱਥੇ ਟਿੱਕ ਕਰਕੇ ਨੇਮ ਮੈਂਸ਼ਨ ਕਰੋਗੇ, ਉਹਨਾਂ ਦਾ ਸਰਟੀਫਿਕੇਟ ਨੰਬਰ ਮੈਂਸ਼ਨ ਕਰੋਗੇ। ਸੋ ਸਰਟੀਫਿਕੇਟ ਇਸ਼ੂ ਵਾਏ ਕਿਵੇਂ ਉਹ ਇਸ਼ੂ ਕੀਤਾ ਵਾ। ਦੇਖੋ ਇਹਦਾ ਫਾਇਦਾ ਇਹ ਹੁੰਦਾ, ਜੇ ਪਹਿਲਾਂ ਘਰੋਂ ਕਿਸੇ ਦਾ ਬਣਿਆ ਹੋਵੇ ਤਾਂ ਇਹਦੇ ਨਾਲ ਨਾ ਸਰਟੀਫਿਕੇਟ ਤੁਹਾਡਾ ਬਹੁਤ ਜਲਦੀ ਬਣ ਜਾਂਦਾ ਵਾ, ਜ਼ਿਆਦਾ ਵੈਰੀਫਿਕੇਸ਼ਨ ਨਹੀਂ ਹੁੰਦੀ ਹੈਗੀ। ਜੇ ਤੁਹਾਡਾ ਘਰੋਂ ਕਿਸੇ ਦਾ ਨਹੀਂ ਬਣਿਆ ਹੈਗਾ, ਬਣਤਾ ਜਾਂਦਾ ਵਾ, ਉਹਨੂੰ ਥੋੜ੍ਹਾ ਟਾਈਮ ਲੱਗਦਾ, ਮਤਲਬ ਕਿ ਹਫ਼ਤਾ ਕੁ ਲੱਗ ਜਾਂਦਾ ਵਾ, ਨਹੀਂ ਤਾਂ ਇਹ ਦੋ ਤਿੰਨ ਦਿਨਾਂ 'ਚ ਇਹ ਬਣ ਜਾਂਦਾ ਵਾ। ਉਸ ਤੋਂ ਬਾਅਦ ਆਪਣਾ ਇੱਥੇ ਰਿਲੀਜਨ ਸਿਲੈਕਟ ਕਰ ਲੈਣਾ ਵਾ, ਠੀਕ ਹੈ। ਰਿਲੀਜਨ ਸਿਲੈਕਟ ਕਰਨ ਤੋਂ ਬਾਅਦ ਅੱਗੇ ਆਪਣੀ ਇੱਥੇ ਕਾਸਟ ਮੈਂਸ਼ਨ ਕਰੋਗੇ, ਕਾਸਟ ਮੈਂਸ਼ਨ ਕਰਨ ਤੋਂ ਬਾਅਦ ਆਧਾਰ ਕਾਰਡ ਨੰਬਰ ਇੱਥੇ ਫਿਲ ਕਰ ਲੈਣਾ ਵਾ। ਸੋ ਉਸ ਤੋਂ ਬਾਅਦ ਹੁਣ ਇਹਨਾਂ ਨੇ ਕੀ ਇਹਦੇ 'ਚ ਮੰਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਇੱਥੇ। ਸੋ ਇੱਥੇ ਇਹਨਾਂ ਨੇ ਕਾਪੀ ਆਫ ਰੈਜੀਡੈਂਸ ਪਰੂਫ ਦੇ ਵਿੱਚ ਤੁਹਾਡੇ ਕੋਲ ਆਧਾਰ ਕਾਰਡ ਤੁਹਾਡਾ ਲੱਗ ਸਕਦਾ ਵਾ, ਡਰਾਈਵਿੰਗ ਲਾਇਸੈਂਸ ਹੋ ਗਿਆ, ਪਾਸਪੋਰਟ, ਇਹਨਾਂ ਵਿੱਚੋਂ ਤੁਹਾਡਾ ਇੱਕ ਕੋਈ ਵੀ ਆਈਡੈਂਟੀ ਕਾਰਡ ਇਹਦੇ 'ਚ ਤੁਸੀਂ ਅਪਲੋਡ ਕਰਨਾ ਤੁਹਾਡੇ ਕੋਲ ਹੋਣਾ ਚਾਹੀਦਾ ਵਾ। ਮੇਨ ਆਪਣੇ ਕੋਲ ਆਧਾਰ ਕਾਰਡ ਹੁੰਦਾ, ਤੁਸੀਂ ਆਧਾਰ ਕਾਰਡ ਇਹਦੇ 'ਚ ਲਾ ਦੇਣਾ, ਠੀਕ ਹੈ। ਅਤੇ ਉਸ ਤੋਂ ਬਾਅਦ ਸੈਲਫ ਡੈਕਲੇਰੇਸ਼ਨ ਅੱਗੇ ਆਊਗਾ, ਠੀਕ ਹੈ, ਤੁਹਾਨੂੰ ਮੈਂ ਦੱਸਦਾ ਉਹ ਕਿਵੇਂ ਫਿਲ ਕਰਨਾ ਵਾ। ਅਤੇ ਕਾਪੀ ਆਫ ਡੇਟ ਆਫ ਬਰਥ ਦਾ ਪਰੂਫ ਆਪਣੇ ਕੋਲ ਹੈਗਾ ਆਧਾਰ ਕਾਰਡ, ਠੀਕ ਹੈ, ਉਹੀ ਲਾ ਦੋਗੇ ਇਹਦੇ 'ਚ ਵੀ। ਅਤੇ ਕਾਪੀ ਆਫ ਆਈ ਡੀ ਪਰੂਫ, ਆਈ ਡੀ ਪਰੂਫ ਦੇ ਵੀ ਤੁਸੀਂ ਆਧਾਰ ਕਾਰਡ ਲਾ ਸਕਦੇ ਹੋ। ਅਤੇ ਕਾਪੀ ਆਫ ਸਰਟੀਫਿਕੇਟ ਆਫ ਫਾਦਰ ਬ੍ਰਦਰ ਸਿਸਟਰ, ਮਤਲਬ ਕਿ ਜੇ ਪਹਿਲਾਂ ਉਹਨਾਂ ਦਾ ਬਣਿਆ ਹੋਇਆ ਵਾ, ਠੀਕ ਹੈ, ਫਿਰ ਉਹਨਾਂ ਦਾ ਸਰਟੀਫਿਕੇਟ ਬਣਿਆ ਵਾ ਤੁਹਾਡੇ ਫਾਦਰ ਜਾਂ ਬ੍ਰਦਰ ਜਾਂ ਸਿਸਟਰ ਦਾ, ਫਿਰ ਤੁਸੀਂ ਇਹਦੇ 'ਚ ਅਪਲੋਡ ਕਰ ਦੇਣਾ ਵਾ। ਨਹੀਂ ਵੈਸੇ ਇਹ ਕੰਪਲਸਰੀ ਨਹੀਂ ਹੈਗਾ ਇਹ, ਜੇ ਤੁਸੀਂ ਉਹਨੂੰ ਯੈਸ ਕਰ ਦਿਉ ਉਹ ਵਾਲੇ ਕਾਲਮ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਫਿਰ ਤੁਹਾਨੂੰ ਇਹ ਕੰਪਲਸਰੀ ਹੋ ਜਾਂਦਾ ਵਾ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਨੀਚੇ ਆਵਾਂਗੇ, ਅਤੇ ਜੇ ਤੁਹਾਡੇ ਕੋਲ ਕੋਈ ਹੋਰ ਆਪਸ਼ਨਲ ਕੋਈ ਡਾਕੂਮੈਂਟ ਹੈਗਾ ਤੁਸੀਂ ਇਹਦੇ 'ਚ ਫਿਲ ਕਰ ਸਕਦੇ ਹੋ। ਅਤੇ ਬਾਕੀ ਅੱਗੇ ਜਿਹੜਾ ਇਹ ਡੈਕਲਰੇਸ਼ਨ ਆ ਰਿਹਾ ਮੈਨੂੰ ਇੱਕ ਵਾਰੀ ਰੀਡ ਆਊਟ ਕਰ ਲਿਓ। ਰੀਡ ਆਊਟ ਕਰਕੇ ਇੱਥੇ ਤੁਸੀਂ ਬਿਆਨ ਕਰਤਾ ਅਤੇ ਸਿਗਨੇਚਰ ਕਰ ਦੇਣੇ, ਮਤਲਬ ਕਿ ਆਪਣੇ ਸਿਗਨੇਚਰ ਕਰ ਦੋਗੇ ਜਿਹਦਾ ਸਰਟੀਫਿਕੇਟ ਤੁਸੀਂ ਅਪਲਾਈ ਕਰ ਰਹੇ ਹੋ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਡੇਟ ਮੈਂਸ਼ਨ ਕਰ ਦੇਣੀ ਹੈ। ਸੋ ਡੇਟ ਐਂਡ ਬਿਆਨ ਕਰਤਾ ਅਤੇ ਸਿਗਨੇਚਰ ਜ਼ਰੂਰ ਮੈਂਸ਼ਨ ਕਰਨੇ, ਯਾਦ ਰੱਖ ਲਿਓ, ਠੀਕ ਹੈ। ਜਿੱਦਾਂ ਕਿ ਮੈਂ ਸਕਿੱਪ ਕੀਤੇ ਹੋਏ ਆ ਨਾ, ਤੁਸੀਂ ਇਹਦੇ 'ਚ ਮੈਂਸ਼ਨ ਕਰ ਦਿਓ। ਅਤੇ ਇੱਥੇ ਤੁਸੀਂ ਫੋਟੋ ਲਾਉਣੀ ਹੈ, ਫੋਟੋ ਆਪਣੀ ਉੱਪਰ ਹੈਗੀ ਸੀਗੀ, ਤੁਸੀਂ ਇੱਥੇ ਵੀ ਫੋਟੋ ਲਾਉਣੀ ਹੈ, ਠੀਕ ਹੈ। ਆ ਜਾਗਾ 'ਤੇ ਫੋਟੋ ਲੱਗੂਗੀ ਤੁਹਾਡੀ। ਅਤੇ ਜਿਹੜੇ ਕਿ ਆਪਣੇ ਕੋਲ ਇੱਥੇ ਥਰਡ ਪੇਜ ਆ ਰਿਹਾ ਵਾ ਵੈਰੀਫਿਕੇਸ਼ਨ ਵਾਲਾ, ਸੋਰੀ, ਇੱਥੇ ਡੈਕਲਰੇਸ਼ਨ ਵਾਲਾ, ਇੱਥੇ ਤੁਹਾਡੀ ਇੱਕ ਫੋਟੋ ਲੱਗਣੀ ਹੈ, ਠੀਕ ਹੈ। ਇਹ ਤੁਸੀਂ ਗਮ ਦੇ ਨਾਲ ਇੱਥੇ ਇੱਕ ਫੋਟੋ ਚਿਪਕਾ ਦਿਓ। ਅਤੇ ਉਸ ਤੋਂ ਬਾਅਦ ਆਪਣਾ ਇੱਥੇ ਨਾਮ ਇਹ ਸਾਰਾ ਪੰਜਾਬੀ ਦੇ ਵਿੱਚ ਫਿਲ ਕਰਨਾ ਵਾ। ਇੱਥੇ ਨਾਮ ਹੋ ਗਿਆ ਤੁਹਾਡਾ, ਫਾਦਰ ਨੇਮ ਹੋ ਗਿਆ, ਠੀਕ ਹੈ ਵਾਲਾ। ਉਸ ਤੋਂ ਬਾਅਦ ਆਪਣਾ ਇੱਥੇ ਐਡਰੈਸ ਹੋ ਗਿਆ ਵਾ, ਤਹਿਸੀਲ ਹੋ ਗਈ ਅਤੇ ਜ਼ਿਲ੍ਹਾ ਹੋ ਗਿਆ ਵਾ। ਅਤੇ ਉਸ ਤੋਂ ਬਾਅਦ ਜਿਹੜੇ ਕਿ ਤੁਹਾਡੀ ਕੈਟਾਗਰੀ ਹੈਗੀ ਆ ਇੱਥੇ ਮੈਂਸ਼ਨ ਕਰ ਦੋਗੇ ਆਪਣੀ ਜਾਤੀ। ਉਸ ਤੋਂ ਬਾਅਦ ਜੇ ਤੁਸੀਂ ਆਪਣਾ ਅਪਲਾਈ ਕਰ ਰਹੇ ਹੋ ਤੁਸੀਂ ਇੱਥੇ ਖੁਦ ਲਿਖ ਦੇਣਾ ਵਾ। ਅਤੇ ਉਸ ਤੋਂ ਬਾਅਦ ਜੇ ਇਹਨਾਂ ਨੇ ਸਾਰਾ ਕੁਛ ਇਹਦੇ 'ਚ ਪੜ੍ਹ ਲਿਓ ਕੀ ਲਿਖਿਆ ਹੋਇਆ ਇਹਨਾਂ ਨੇ, ਕਿ ਮੈਨੂੰ ਪਹਿਲਾਂ ਕੋਈ ਵੀ ਅਜਿਹਾ ਸਰਟੀਫਿਕੇਟ ਨਹੀਂ ਜਾਰੀ ਹੋਇਆ ਹੈਗਾ, ਜੇਕਰ ਜਾਰੀ ਸ਼ੁਦਾ ਹੈ ਤਾਂ ਉਹ ਬਹੁਤ ਸਾਲ ਪਹਿਲਾਂ ਦਾ ਹੈ, ਇਸ ਲਈ ਮੈਨੂੰ ਅਨੁਸੂਚਿਤ ਜਾਤੀ ਦਾ ਸਰਟੀਫਿਕੇਟ ਜਾਰੀ ਕੀਤਾ ਜਾਵੇ। ਜੇ ਤੁਹਾਡੇ ਕੋਲ ਪੁਰਾਣਾ ਵੀ ਹੈਗਾ ਵਾ ਨਾ, ਤਾਂ ਉਹ ਵੀ ਤੁਸੀਂ ਅਪਲੋਡ ਇਹਦੇ 'ਚ ਕਰਨਾ ਵਾ। ਉਹਦੇ ਨਾਲ ਬਸ ਇਹੀ ਹੋਣਾ ਵੀ ਤੁਹਾਡਾ ਬਹੁਤ ਜਲਦੀ ਇਸ਼ੂ ਹੋ ਜੂਗਾ ਇਹ। ਇੱਥੇ ਤੁਸੀਂ ਆਪਣੇ ਸਿਗਨੇਚਰ ਕਰਨੇ ਆ ਜਗ੍ਹਾ 'ਤੇ, ਅਤੇ ਇੱਥੇ ਵੀ ਆ ਜਗ੍ਹਾ 'ਤੇ ਸਿਗਨੇਚਰ, ਜਿੱਥੇ ਬਿਆਨ ਕਰਤਾ ਲਿਖਿਆ ਹੋਇਆ ਵਾ ਤੁਹਾਡੇ ਸਿਗਨੇਚਰ ਇਹਦੇ 'ਚ ਹੋਣਗੇ। ਇੱਥੇ ਡੇਟ ਮੈਂਸ਼ਨ ਕਰਨੀ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਨੀਚੇ ਆ ਜਾਂਗੇ। ਆਹ ਜਿਹੜੀ ਰਿਪੋਰਟ ਆ, ਤੁਸੀਂ ਇੱਕ ਤਾਂ ਪਟਵਾਰੀ ਦਾ ਰਿਪੋਰਟ ਕਰਵਾ ਕੇ ਲੈ ਕੇ ਆਉਣੀ ਆ, ਅਤੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਸਰਪੰਚ ਕੋਲ ਜਾਣਾ ਵਾ। ਇੱਥੇ ਤੁਹਾਡਾ ਸਰਪੰਚ ਵੈਰੀਫਾਈ ਕਰੂਗਾ, ਠੀਕ ਹੈ, ਰਿਪੋਰਟ ਨੂੰ। ਉਸ ਤੋਂ ਬਾਅਦ ਨੀਚੇ ਪਟਵਾਰੀ ਰਿਪੋਰਟ ਕਰ ਦੂਗਾ। ਅਤੇ ਇੱਥੇ ਸਭ ਤੋਂ ਪਹਿਲਾਂ ਆਪਣੀ ਫੋਟੋ ਲਾ ਲੈਣੀ ਆ। ਇੱਥੇ ਨਾਮ ਮੈਂਸ਼ਨ ਹੋ ਗਿਆ, ਫਾਦਰ ਨੇਮ ਵਾਸੀ, ਅਤੇ ਇੱਥੇ ਹੋ ਗਿਆ ਪਿੰਡ ਤੁਹਾਡਾ, ਜਿਹੜਾ ਵੀ ਤੁਹਾਡਾ ਪਿੰਡ ਹੈਗਾ ਵਾ। ਇੱਥੇ ਆਧਾਰ ਕਾਰਡ ਨੰਬਰ ਮੈਂਸ਼ਨ ਕਰੋਗੇ, ਆ ਜਾ ਕੇ ਤੁਸੀਂ ਆਪਣੀ ਜਿਹੜੀ ਕਿ ਕੈਟਾਗਰੀ ਤੁਹਾਡੀ ਹੈਗੀ ਆ ਆਪਣੀ ਇੱਥੇ ਜਾਤੀ ਸਿਲੈਕਟ ਕਰ ਲੈਣੀ। ਉਸ ਤੋਂ ਬਾਅਦ ਇੱਥੇ ਆਪਣੇ ਸਾਈਨ ਕਰਨੇ ਆ, ਆ ਜਾ ਕੇ ਤੇ ਸਾਈਨ ਕਰ ਦਿਓ, ਠੀਕ ਹੈ। ਅਤੇ ਉਸ ਤੋਂ ਬਾਅਦ ਇੱਥੇ ਘੋਸ਼ਣਾ ਕਰਤਾ ਦੇ ਹਸਤਾਖਰ, ਮੇਰਾ ਤੱਕ ਦਿੱਤਾ ਗਿਆ ਘੋਸ਼ਣਾ ਪੱਤਰ ਸਹੀ ਜਾਂ ਦਰੁਸਤ ਹੈ, ਜੇਕਰ ਮੇਰਾ ਉੱਤਰ ਲੜੀ ਨੰਬਰ 1, 2, 3 ਦਿੱਤਾ ਗਿਆ ਘੋਸ਼ਣਾ ਗਲਤ ਸਾਬਤ ਹੁੰਦਾ ਹੈ ਤਾਂ ਮੈਂ ਉਸ ਤੱਕ ਖੁਦ ਭਾਗੀਦਾਰ ਹੋਵਾਂਗਾ। ਇੱਥੇ ਸਿਗਨੇਚਰ ਕਰਨੇ ਤੇ ਆ ਜਾਗਾ, ਅਤੇ ਦੋਨਾਂ ਥਾਂ 'ਤੇ ਸਿਗਨੇਚਰ ਕਰਕੇ ਇੱਥੇ ਤੁਸੀਂ ਕੁਛ ਨਹੀਂ ਫਿਲ ਕਰਨਾ ਹੈਗਾ, ਆ ਜਗ੍ਹਾ 'ਤੇ
ਇਹ ਤੁਸੀਂ ਕੁਛ ਨਹੀਂ ਫਿਲ ਕਰਨਾ ਹੈਗਾ, ਇਹ ਸਰਪੰਚ ਆਪਣੇ ਵੱਲੋਂ ਵੈਰੀਫਾਈ ਕਰੂਗਾ। ਠੀਕ ਹੈ, ਇੱਥੇ ਸਰਪੰਚ ਨੇ ਆਪਦਾ ਨਾਮ ਲਿਖਣਾ, ਪੁੱਤਰ ਹੋ ਗਿਆ, ਵਾਸੀ ਹੋ ਗਿਆ, ਕਿੱਥੋਂ ਦਾ ਹੈਗਾ, ਉਹ ਸਾਰਾ ਕੁਛ ਤਸਦੀਕ ਆਪਣੇ ਕੋਲੋਂ ਕਰਨਾ ਉਹਨੇ, ਇਸ ਕਰਕੇ ਤੁਸੀਂ ਫਿਲ ਨਾ ਕਰਿਓ ਆਹ ਵਾਲੀ ਜਗ੍ਹਾ 'ਤੇ। ਇੱਥੇ ਸਰਪੰਚ ਆਪਦੇ ਸਾਈਨ ਕਰੂਗਾ ਅਤੇ ਉਸ ਤੋਂ ਬਾਅਦ ਤੁਸੀਂ ਆਪਣੇ ਪਟਵਾਰੀ ਕੋਲ ਜਾਣਾ, ਪਟਵਾਰੀ ਇੱਥੇ ਰਿਪੋਰਟ ਕਰਕੇ ਦੇਊਗਾ ਤੁਹਾਨੂੰ। ਠੀਕ ਹੈ, ਪਟਵਾਰੀ ਦੀ ਰਿਪੋਰਟ ਤੋਂ ਬਾਅਦ ਤੁਸੀਂ ਇਹ ਜਿਹੜਾ ਕਿ ਫੋਰਮ ਅਪਲੋਡ ਕਰਨਾ ਵਾ। ਇਹ ਹੈਗਾ ਆਪਣਾ ਸਾਰਾ ਫੋਰਮ, ਤੁਸੀਂ ਕਿਵੇਂ ਫਿਲ ਕਰਨਾ, ਸਾਰਾ ਆਪਣਾ ਫੋਰਮ ਹੋ ਗਿਆ ਵਾ, ਤੁਸੀਂ ਕਿੱਦਾਂ ਫਿਲ ਕਰਨਾ ਵਾ, ਸੋ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਦੱਸਦੀ ਹੈ। ਠੀਕ ਹੈ, ਤਾਂ ਹੁਣ ਜਿਹੜਾ ਬਾਕੀ ਹੈਗਾ ਪ੍ਰੋਸੈਸ ਅਪਲਾਈ ਕਰਨ ਦਾ, ਬਹੁਤ ਜਲਦੀ ਵੀਡੀਓ ਲੈ ਕੇ ਆਵਾਂਗੇ, ਤੁਹਾਨੂੰ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਵੀਡੀਓ ਦਾ, 1-2 ਦਿਨ ਲੱਗਣਗੇ। ਠੀਕ ਹੈ, ਕਿਉਂਕਿ ਜੇ ਆਪਾਂ ਇਹਦੇ ਨਾਲ ਵੀਡੀਓ ਬਣਾਉਣ ਲੱਗ ਗਏ ਤਾਂ ਵੀਡੀਓ ਥੋੜ੍ਹੀ ਲੌਂਗ ਬਣ ਜਾਣੀ ਆ, ਅਤੇ 7-8 ਮਿੰਟ ਦੀ ਤਾਂ ਪਹਿਲਾਂ ਵੀਡੀਓ ਪਹਿਲਾਂ ਹੀ ਬਣ ਗਈ, ਇਸ ਕਰਕੇ ਜੇ ਉਹ ਵੀ ਬਣਾਵਾਂਗੇ ਆਪਾਂ ਉਹ ਪ੍ਰੋਸੈਸ ਤੁਹਾਨੂੰ ਦੱਸਾਂਗੇ ਅਤੇ ਵੀਡੀਓ ਕਾਫੀ ਲੌਂਗ ਹੋ ਜਾਣੀ ਆ, ਇਸ ਕਰਕੇ ਉਹਦਾ ਜਿਹੜਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, 1-2 ਦਿਨਾਂ ਦੇ ਵਿੱਚ ਆਪਾਂ ਵੀਡੀਓ ਅਪਲੋਡ ਕਰ ਦਾਂਗੇ, ਸੋ ਤੁਸੀਂ ਆਪਣਾ ਜਿਹੜਾ ਕਿ ਡਿਸਕ੍ਰਿਪਸ਼ਨ 'ਚ ਜਾ ਕੇ ਹੀ ਚੈੱਕਆਊਟ ਕਰ ਸਕਦੇ ਹੋ। ਜੇ ਤੁਹਾਨੂੰ ਇਹ ਆਪਣੀ ਅਪਡੇਟ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹੜਾ ਨਾਲ ਬੈਲ ਆਈਕਨ ਆ ਰਿਹਾ ਵਾ ਸੋ ਉਹਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਅੱਗੇ ਆਪਾਂ ਜਿਹੜੀ ਵੀ ਨਵੀਂ ਅਪਡੇਟ ਲੈ ਕੇ ਆਈਏ ਉਹਦਾ ਜਿਹੜਾ ਨੋਟੀਫਿਕੇਸ਼ਨ ਆ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲ ਆ ਸਕੇ। ਸੋ ਥੈਂਕ ਯੂ ਗਾਈਜ਼।